हेलो। हेलो हाँ जी, एडवोकेट सुनील मल्लन साहब। जी सर जी सत श्री अकाल जी सत श्री अकाल सर। 2 मिनट समा चाहिए सी जी। जी लो सर जी मल्लन साहब, पिछले समय की गल की जाए तो तुसी 10-20 रुपए के केस पिछे एक पटवारी नूं उम्र कैद करवा दिती। जी उस तो अगे चलिए तो तुसी पंजाबी दे टॉप दे गायक उन्हां दे पिछे हाथ धो के पै रहे ते पै होए हो, जिसका लगता है कि पिछले दिनी सरकार ने भी नोटिस लिया है ते जेड़े हथियार कल्चरे इस दे उपर ठल पाउण दी पूरी कोशिश की जा रही है। ते जी हुण तुसी फिर एक वेखण दे विच छोटी जी गल रग रही है, पर लगता है कि यह वड्डा मुद्दा होवेगा आउण वाले समय दे विच पंजाब ते हरियाणा दोनों स्टेटां लई, खास करके हुण जी तुसी 30 रुपए दियां टिकटां पिछे एक नवां ही केस खड़ा कर दिता है। ये मामला की है जी? इस तरह भी जी एक चौकीदार पोस्ट का बंदा है एक सरकारी स्कूल च। जी उस चौकीदार ने एक चिट्ठी पोस्ट की है जी अपने कोई 8-10 साथियों ना रल के, और गवर्नमेंट मिडिल स्कूल 56 सेक्टर चंडीगढ़ पलसोरा च, जी और ओदे उत्ते जिहड़ियां टिकटां दा इस्तेमाल कीता वो सरकारी शेयर वाली टिकट है जिहड़ी कि भारत सरकार भी वरत सकदी है। उहनूं कोई प्राइवेट बंदा, कोई प्राइवेट संस्था, ईवन कई सरकारी अदारे भी उहनूं टिकट नूं नहीं वरत सकदे। ओदे लई अच्छा। स्पैशल नोटिस, स्पैशल परमिशन, स्पेशल तरीका है जिदे ते उन्हों वर सकते हैं। वो उत्ते चिट्ठी के उत्ते प्रॉपर स्टैम्प करके लिखना पैंदा है, नोटिफाई करना पैंदा है कि ऑन इंडियन गवर्नमेंट सर्विस OIGC। ओदे लई जी भी कुछ अदारे अप्रूव्ड ने, बाकी अदारे अप्रूव्ड नहीं ने। सो उस बंदे ने पहला तो वो टिकटां चोरी कराइया जी किसी ना रल के किसी महकमे चो, फिर टिकटां चोरी करने तो बाद उन्हों का दुरउपयोग किया। एक जी अपनी प्राइवेट चिट्ठी भेजने लिए उन्हें उदे ते टिकट लगाई और टिकट ला के उन्हें उन्हों भेजा, और भेजन तो बाद जिहड़ा सरकारी स्कूल है उन्हें उदा लिया संज्ञान, अपने सीनियर अफसर के दिमाग च लिया। सीनियर अफसर ने उन्होंने हदायत दी कि इतने जो भी कंप्लेट बनती है फाइल कर दो। तो सीनियर अफसर के कहने उतों के हेडमिस्ट्रेस जिहड़े उन्होंने कंप्लेट पुलिस नूं देती। ये अफसोसजनक गल है कि पुलिस ने इतने कोई कार्रवाई नहीं की। 4-7 अक्टूबर की कंप्लेंट दी हुई है और अज देख लो तुहाडे सामने दिसंबर आ गया, लगभग 7 दिसंबर 2 महीने तो वध हो गए, तो पुलिस ने इतने कोई कार्रवाई नहीं की। क्योंकि वो जिहड़ा बंदा है ना अपने आप नूं ये शो करता है कि मैं बहुत पावरफुल हाँ, और ब्लैकमेल करने लिए वो एक नाल उन्हें एक चैनल जहा बनाया है, वन वे खबरें छापता रहा है, और सारे रल के ब्लैकमेल करते हैं। मुड़ के कहते नहीं साडे नाल राजीनामा कर लो तो सानू इन्ने पैसे दे दियो। नहीं, वकील साहब, चलो तो ये मान लिया भी उन्होंने टिकटां लाइया, दुरुपयोग किया, पर वो खरीदिया ही गई होणगियां, नहीं इधर खरीद लग सकता गया प्राइवेट, जां उधर लग गया। प्राइवेट इंसान सरकारी टिकट खरीद ही नहीं सकता, उसके कोल किसी किस्म की ऐसी अथॉरिटी है ही नहीं। सरकारी टिकट सिर्फ सरकार दे ट्रेजरी जो खजाने चो मिलती है, सरकार दे उस अदारे नूं मिलती है जिहड़ा उसके लिए नॉमिनेटेड होवे, और वो एक प्रॉपर उतों उस डिपार्टमेंट नूं वल्लों एक बाय डेजिग्नेशन बाय पोस्ट चेक जारी होंगे ट्रेजरी के खास खाता नंबर लिख के, और नाल एक इंडेंट जारी होंगे कि सानू इन्ने इन्ने रुपए दियां आवलियां आवलियां टिकटां दित्तियां जाण। वो टिकटां प्रॉपर सरकार की प्रॉपर्टी मन के उन्होंने अपने कब्जे च रखना होंगे, और जिन्हिया टिकटां जिथे जिथे इस्तेमाल करन इशू करके उसकी एंट्री करनी होंगी है डिस्पैच रजिस्टर भी। हाँ जी आह 5-5 रुपए दियां 100 टिकटां असी फलाने फलाने डाक से इन्नी तरीक तो इन्ने नंबर तो इन्ने नंबर तक भेजियां। ते हो सकता है उन्होंने टिकटां नूं किसी ने अधिकारिक तौर ते उसदी मान्यता दित्ती होवे, फिर वो लेके आए होण उत्थों। हो ही नहीं सकती जी, हो ही नहीं सकती। कानून जो प्रोविजन ही नहीं है, लॉ च प्रोविजन नहीं है। तुसी टैंक अपने घरे खड़ा कर सकते हो लाइसेंस ला के, दसो मैनू अपने घर जी के बाहर जहाज खड़ा कर सकते हो तुसी? जी नहीं कर सकते। नहीं। खड़ा कर सकते हो पर उन्होंने चला नहीं सकते। जे खड़ा भी करना तो तुहानू उहदे लई परमिशन लेनी पैनी है। तुहाडे कोल टैंक किवें आया, ये चलता सी, खराब सी, चंगा सी, माड़ा सी, 50 रस्ते ने है ना जी। ते सरकार दे दफ्तर चो सरकार दा बेंच चुक के अपने घर ला सकते हो, यहाँ ते बिल्कुल ऑप्शन नहीं होगा जी। क्योंकि वो सरकार दी प्रॉपर्टी है, उदे ते अधिकार सरकार दा है, तुहाडा नहीं है। फिर इंडियन वकील रेलवे दा एक साहब, डब्बा चुक के घर ले आओ। तुसी पर इस मामले नूं भी हाई कोर्ट दे विच ले गए हो?
ਲਿਜਾਣਾ ਪਿਆ ਜੀ, ਜਦੋਂ ਉੱਥੋਂ ਦੀ ਪੁਲਿਸ ਰਲ ਗਈ ਉਹਨਾਂ ਬੰਦਿਆਂ ਨਾਲ, ਵਿਜੀਲੈਂਸ ਮਹਿਕਮਾ ਉਹਨਾਂ ਨਾਲ ਰਲ ਗਿਆ, ਡਿਪਟੀ ਕਮਿਸ਼ਨਰ ਨੂੰ ਕੰਪਲੇਂਟ ਕੀਤੀ ਉਹ ਰਲ ਗਏ, ਜਦੋਂ ਉਹ ਮਹਿਕਮੇ ਕਰਦੇ ਕੁਛ ਨਹੀਂ ਪਏ, ਸੁੱਤੇ ਪਏ ਨੇ, ਇਟ ਮੀਨਸ ਦੇ ਆਰ ਇਨਕਨਾਇਮਸ, ਉਹ ਸ਼ਹਿ ਦੇ ਰਹੇ ਨੇ ਉਹਨੂੰ ਵੀ ਤੂੰ ਕਰ ਲੈ ਜੋ ਮਰਜ਼ੀ। ਫਿਰ ਹਾਈਕੋਰਟ ਦਾ ਜਦੋਂ ਡੰਡਾ ਚੱਲੇਗਾ ਤੇ ਆਪਣੇ ਆਪ ਉਹਨਾਂ ਨੂੰ ਜਵਾਬ ਦੇਣਾ ਔਖਾ ਹੋਏਗਾ। ਵਿਜੀਲੈਂਸ ਡਿਪਾਰਟਮੈਂਟ ਨੂੰ ਹੁਣ ਟੈਨਸ਼ਨ ਹੈ ਕਿ ਅਸੀਂ ਕੀ ਜਵਾਬ ਦਈਏ, ਕਿਉਂਕਿ ਇਹ ਕੇਸ ਫਿੱਟ ਕੇਸ ਫੋਰ ਵਿਜੀਲੈਂਸ ਹੈ, ਕਿਉਂਕਿ ਸਰਕਾਰੀ ਪੈਸੇ ਦਾ ਗਬਨ ਹੋਇਆ। ਤੇ ਮੱਲਣ ਸਾਹਿਬ, ਜਿਸ ਤਰ੍ਹਾਂ ਤੁਸੀਂ ਇਸ ਮਾਮਲੇ ਨੂੰ ਪੰਜਾਬ ਹਰਿਆਣਾ ਹਾਈਕੋਰਟ ਦੇ ਵਿੱਚ ਲੈ ਜਾ ਚੁੱਕੇ ਹੋ, ਤੇ ਤੁਹਾਡੇ ਸਾਹਮਣੇ ਫਿਰ ਦੂਜੀ ਧਿਰ ਵੱਲੋਂ ਵੀ ਤਾਂ ਐਡਵੋਕੇਟ ਹੋਣਗੇ, ਤਾਂ ਜੇਕਰ ਉੱਥੇ ਤੁਸੀਂ ਗਲਤ ਸਾਬਤ ਹੋ ਗਏ ਫਿਰ? ਭਾਜੀ, ਦੂਜੀ ਧਿਰ ਆਪਣਾ ਪੱਖ ਰੱਖੇਗੀ, ਉਹਨੂੰ ਪੂਰੀ ਇਜਾਜ਼ਤ ਹੈ, ਠੀਕ ਹੈ, ਬਟ ਉਹ ਕੋਈ ਲਾ ਰੱਖੇਗੀ ਨਾ ਮੇਰੇ ਅੱਗੇ, ਲਾ ਪੁਆਇੰਟ ਰੱਖੇਗੀ ਕਿ ਕਿੱਦਾਂ ਉਹ ਸਰਕਾਰੀ ਟਿਕਟ ਦਾ ਉਹਨੇ ਇਸਤੇਮਾਲ ਕਰ ਲਿਆ। ਜੇ ਉਹਦਾ ਕੋਈ ਲਾ ਪੁਆਇੰਟ ਉਹ ਸਿੱਧ ਕਰ ਪਾਏਗੀ ਤੇ ਡੈਫੀਨੇਟਲੀ ਸੁਨੀਲ ਮਿਲਨ ਗਲਤ ਸਾਬਤ ਹੋਏਗਾ। ਪਰ ਸੁਨੀਲ ਮਿਲਨ ਇੰਨਾ ਬੱਚਾ ਤੇ ਨੀ ਨਾ ਵੀ ਇੱਕ ਗਲਤ ਗੱਲ ਨੂੰ ਲੈ ਕੇ ਹਾਈਕੋਰਟ ਤੱਕ ਦਾ ਦਰਵਾਜ਼ਾ ਖੜਕਾ ਦੇਵੇ ਤੇ ਮੁੜ ਕੇ ਗਲਤ ਸਾਬਤ ਹੋ ਕੇ ਘਰ ਨੂੰ ਆ ਜਾਵੇ। ਮੈਂ ਵੀ ਡਿਫੈਂਸ ਵੱਲੋਂ ਸੋਚ ਕੇ ਹੀ ਤੁਰਦਾ ਨਾ ਅੱਗੇ ਕਿ ਇਹਦੀ ਕੀ ਡਿਫੈਂਸ ਲਈ ਜਾਏਗੀ ਕੱਲ ਨੂੰ, ਤੇ ਲਾਅ ਨੂੰ ਪੜਿਆ ਗਿਆ, ਸਮਝਿਆ ਗਿਆ, ਵਿਚਾਰਿਆ ਗਿਆ, ਆਪਣੇ ਯਾਰਾਂ ਦੋਸਤਾਂ ਨਾਲ ਡਿਸਕਸ ਕੀਤਾ ਗਿਆ, ਤੇ ਫਿਰ ਹਾਈਕੋਰਟ ਜਾਇਆ ਗਿਆ ਕਿ ਹਾਂਜੀ ਦੱਸੋ ਵੀ ਇਸ ਬੰਦੇ ਨੇ ਗਲਤ ਇਸਤੇਮਾਲ ਕੀਤਾ, ਪਹਿਲਾਂ ਚੋਰੀ ਕੀਤੀ ਟਿਕਟ, ਫਿਰ ਉਹਨੂੰ ਲਾਇਆ, ਫਿਰ ਵਰਤਿਆ, ਔਰ ਜੇ ਵੈਸੇ ਉਹਨੇ ਪ੍ਰੈਪਰੇਸ਼ਨ ਆਫ ਕ੍ਰਾਈਮ ਇਜ਼ ਨੋ ਕ੍ਰਾਈਮ, ਇਹ ਇੱਕ ਸੇਇੰਗ ਹੈ, ਪਰ ਉਸ ਤੋਂ ਬਾਅਦ ਪ੍ਰੈਪਰੇਸ਼ਨ ਤੋਂ ਬਾਅਦ ਉਹਨੇ ਯੂਜ਼ ਵੀ ਤੇ ਕੀਤਾ ਨਾ ਉਹਨੂੰ, ਤਾਂ ਕਿੱਦਾਂ ਬਚਾਅ ਕਰ ਲੇਗਾ ਆਪਣਾ ਜੀ। ਤੇ ਐਡਵੋਕੇਟ ਸਾਹਿਬ, ਇਹਦੇ ਵਿੱਚ ਇਹ ਵੀ ਹੋ ਸਕਦਾ ਫਿਰ ਕੱਲ ਨੂੰ ਇਸ ਤਰ੍ਹਾਂ ਦੀਆਂ ਹੋਰ ਕੇਸ ਜਿਹੜੇ ਨੇ ਨਿਕਲ ਆਉਣ ਸਾਹਮਣੇ, ਕਿਉਂਕਿ ਅਜਿਹਾ ਕੁਛ ਸੰਭਾਵਨਾ ਹੋ ਸਕਦੀ ਹੈ? ਬਿਲਕੁਲ, ਮੈਂ ਕਹਿੰਦਾ ਇਹ ਵਾਲੀ ਚਿੱਠੀ ਉਹਨੇ ਮੈਨੂੰ ਇਕੱਲੇ ਨੂੰ ਨਹੀਂ ਪਾਈ, ਮੇਰੇ ਕਲਾਇੰਟ ਨੂੰ ਨਹੀਂ ਪਾਈ, ਕਈ ਸਾਰੇ ਮਹਿਕਮਿਆਂ ਚ ਪਾਈ, ਔਰ ਉਹ ਮਹਿਕਮੇ ਚੁੱਪ ਬੈਠੇ ਰਹੇ। ਜਦੋਂ ਇਨਕੁਆਇਰੀ ਖੁੱਲੇਗੀ ਉਹਨਾਂ ਕੋਈ ਜਵਾਬ ਪੁੱਛੇ ਜਾਣਗੇ ਕਿ ਤੁਹਾਡੇ ਮਹਿਕਮੇ ਚ ਵੀ ਸਰਕਾਰੀ ਟਿਕਟ ਲੱਗ ਕੇ ਚਿੱਠੀ ਆਈ, ਦੱਸੋ ਕਿਉਂ ਨਹੀਂ ਕੀਤੀ। ਤੇ ਇਸ ਬੰਦੇ ਨੇ ਵੀ ਜਿੱਥੇ ਜਿੱਥੇ ਉਹ ਚਿੱਠੀਆਂ ਪਾਈਆਂ ਉਹਦੇ ਸੈਪਰੇਟ ਪਰਚੇ ਹੋਣਗੇ ਇਸ ਬੰਦੇ ਦੇ। ਭਾਜੀ ਬਚਾਅ ਨਹੀਂ ਹੈ, ਜਿਵੇਂ ਇੱਕ ਸਰਕਾਰੀ ਕੋਈ ਕਲੈਕਸ਼ਨ ਕਰਦਾ ਹੈ, ਮੰਨ ਲਓ ਉਹਨੇ 1,07,18,20 ਇਕੱਠੇ ਕੀਤੇ ਕਲੈਕਸ਼ਨ ਚ, 1,07,18 ਤੇ ਜਮਾ ਕਰਾਤੇ, 20 ਪੈਸੇ ਉਹਨੇ ਗਲਤੀ ਨਾਲ ਜਮਾ ਨਹੀਂ ਨਾ ਕਰਾਏ, ਮੰਨ ਲਓ ਤਾਂ ਵੀ ਉਹਦੇ ਤੇ ਪਰਚਾ ਹੈ, ਤੇ ਜੇ ਉਹਨੇ 718 ਦੀ ਥਾਂ ਤੇ 719 ਜਮਾ ਕਰਾਤੇ ਤਾਂ ਵੀ ਉਹਦੇ ਪਰਚਾ ਹੈ। ਸਰਕਾਰ ਚ ਕੋਈ ਛੂਟ ਨਹੀਂ ਇਹੋ ਜੀ, ਤੁਸੀਂ ਵੱਧ ਜਾਂ ਘੱਟ ਜਾਂ ਸ਼ੇਅਰ ਰੱਖ ਸਕੋ। ਇਸੇ ਤਰ੍ਹਾਂ ਸਰਕਾਰੀ ਪ੍ਰੋਪਰਟੀ ਦਾ ਦੁਰਉਪਯੋਗ ਕਰਨਾ, ਚੋਰੀ ਕਰਨਾ, ਵਰਤਣਾ, ਉਹਦੇ ਕੋਲ ਪਾਵਰ ਹੀ ਨਹੀਂ ਸੀ ਵਰਤਣ ਦੀ, ਉਹਨੇ ਕਿਵੇਂ ਵਰਤ ਲਿਆ ਜੀ? ਵਕੀਲ ਸਾਹਿਬ, ਜਿਹੜਾ ਸਾਡੇ ਦਰਸ਼ਕ ਜਿਹੜੇ ਨਵੇਂ ਸਰੋਤੇ ਨੇ ਉਹ ਇਹ ਜਾਣਨਾ ਜ਼ਰੂਰ ਚਾਹੁਣਗੇ ਕਿ ਜਿਹੜਾ ਪਟਵਾਰੀ ਵਾਲਾ ਮਾਮਲਾ ਸੀ 20 ਰੁਪਏ ਵਾਲਾ, ਉਹ ਕੀ ਹੋਇਆ ਸੀ, ਉਹ ਮਾਮਲਾ ਕੀ ਸੀ? ਉਹ ਮਾਮਲਾ ਬੜਾ ਸਿੰਪਲ ਸੀ। ਪਟਵਾਰੀ ਨੇ ਕੀ ਕੀਤਾ ਸੀ, ਇੱਕ ਮਕਾਨ ਦੀ ਫਰਦ, ਜ਼ਮੀਨ ਦੀ ਫਰਦ ਜਾਰੀ ਕਰਤੀ ਸੀ। ਫਰਦ ਜਾਰੀ ਕਰਕੇ ਉਹਦੇ ਤੇ ਉਹਨੇ ਫੀਸ ਨਹੀਂ ਸੀ ਲਈ 10 ਰੁਪਏ, ਉਹ ਲਈ ਸੀ ਫੀਸ 30,000-40,000 ਰੁਪਇਆ ਲਿਆ ਹੋਏਗਾ ਉਹਨੇ, ਕਿਉਂਕਿ ਜਲਦੀ ਫਰਦ ਬਣਾਈ ਸੀ। ਉਸੇ ਫਰਦ ਨੂੰ ਦੋਸ਼ੀ ਪਾਰਟੀ ਨੇ ਮਕਾਨ ਦੀ ਰਜਿਸਟਰੀ ਚ ਵਰਤ ਲਿਆ। ਇੱਕ ਪਹਿਲਾਂ ਪਰਚਾ ਉਹਨਾਂ ਤੇ ਹੋਇਆ ਕਿ ਜਿਹੜੀ ਜਾਲੀ ਫਰਦ ਬਣ ਗਈ ਉਹਦੇ ਤੇ 420, 460, 68, 71, 120 ਵੀ ਲੱਗੀ। ਉਹ ਮੁਕਦਮਾ ਨੰਬਰ 304/10 ਦਰਜ ਹੁੰਦਾ। ਉਸ ਤੋਂ ਬਾਅਦ ਜਿਹੜੀ ਉਹਦੇ ਤੇ ਜਿਹੜੀ 10 ਰੁਪਏ ਸਰਕਾਰੀ ਫੀਸ ਹੈ, ਹਰ ਪਟਵਾਰੀ ਨੇ ਚੜ੍ਹਦੇ ਮਹੀਨੇ ਦੀ 10 ਤਰੀਕ ਨੂੰ ਸਰਕਾਰੀ ਖਜ਼ਾਨੇ ਚ ਜਮਾ ਕਰਾਣੀ ਹੁੰਦੀ ਹੈ। ਜੇ 10 ਤਰੀਕ ਛੁੱਟੀ ਹੋਵੇ ਤੇ 9 ਨੂੰ ਛੁੱਟੀ ਹੋਵੇ, 8 ਨੂੰ, 8 ਨੂੰ ਛੁੱਟੀ ਹੋਵੇ, 7 ਨੂੰ। ਔਰ ਉਹਦੇ ਚ ਧਾਰਾ 3.48 ਲੈਂਡ ਰੈਵਨਿਊ ਮੈਨੂਅਲ ਕਹਿੰਦਾ ਹੈ ਕਿ ਪਟਵਾਰੀ ਕੈਨੋਟ ਰਿਟੇਨ ਸ਼ੇਅਰ ਆਫ ਕਲੈਕਟਿਡ ਫੀਸ, ਕਿ ਜਿਹੜਾ ਪਟਵਾਰੀ ਹੈ ਉਹ ਜਿਹੜੀ ਫੀਸ ਉਹਨੇ ਇਕੱਠੀ ਕੀਤੀ ਹੈ ਪਿਛਲੇ ਮਹੀਨੇ ਚ 1 ਤਰੀਕ ਤੋਂ 30, 31, 28 ਤਰੀਕ ਤੱਕ, ਉਹਦਾ ਉਹ ਸ਼ੇਅਰ ਵੀ ਨਹੀਂ ਰੱਖ ਸਕਦਾ ਆਪਣੇ ਕੋਲ ਹਿੱਸਾ, ਜਿਹੜੀ ਮੈਂ ਗੱਲ ਪਹਿਲਾਂ ਦੱਸੀ ਵੀ 1,07,18 ਰੁਪਏ ਵਾਲੀ ਗੱਲ, ਉਹਨੇ ਤੇ ਇਕੱਠੇ 10 ਰੁਪਏ ਜੇਬ ਚ ਪਾਈ ਰੱਖੇ ਔਰ ਉਹਨਾਂ ਨੂੰ ਜਮਾ ਨਹੀਂ ਕਰਾਇਆ। 2 ਫਰਦਾਂ ਜਾਰੀ ਕੀਤੀਆਂ ਸੀ, ਉਹਦੇ 20 ਰੁਪਏ ਬਣਦੇ ਸੀ, 20 ਰੁਪਏ ਨਾ ਜਮਾ ਕਰਾਉਣ ਕਰਕੇ ਮੈਂ ਫਿਰ ਆਰਟੀਆਈ ਚ ਸੂਚਨਾ ਲਿੱਤੀ ਪਹਿਲਾਂ, ਤਹਿਸੀਲਦਾਰ ਨੇ ਲਿਖ ਕੇ ਦੇ ਦਿੱਤਾ ਕਿ ਉਜਰਤ ਨਜ਼ੂਲ ਪਟਵਾਰੀ ਦੇ ਜੁੰਮੇ ਹੈ ਜੀ, ਤੇ ਉਹਦੇ ਬੇਸ ਤੇ ਮੈਂ ਪੁਲਿਸ ਨੂੰ ਕੰਪਲੇਂਟ ਦੇ ਦਿੱਤੀ ਕਿ ਐਜ਼ ਪਰ ਰਿਪੋਰਟ ਆਫ ਤਹਿਸੀਲਦਾਰ ਪਟਵਾਰੀ ਨੇ ਪੈਸੇ ਜਮਾ ਨਹੀਂ ਕਰਾਏ ਦੇ ਉੱਤੇ ਪਰਚਾ ਬਣਦਾ ਹੈ। ਉਹ ਪਰਚਾ ਹੋ ਗਿਆ ਜੀ ਫਿਰ 409 ਦਾ ਜੀ। ਔਰ ਜਦੋਂ ਟ੍ਰਾਇਲ ਚੱਲ ਰਿਹਾ ਸੀ ਉਹਦੇ ਦੌਰਾਨ, ਜਦੋਂ ਟ੍ਰਾਇਲ ਆਲਮੋਸਟ ਐਂਡ ਤੇ ਆ ਗਿਆ,
ਉਦੋਂ ਮੈਂ ਇੱਕ ਐਪਲੀਕੇਸ਼ਨ ਦਿੱਤੀ ਸੀ ਮਾਨਯੋਗ ਸੁਪਰੀਮ ਉੱਥੇ ਸੈਸ਼ਨ ਕੋਰਟ 'ਚ, ਉਹਦੇ ਵਿੱਚ ਮੈਂ ਲਿਖਿਆ ਸੀ ਕਿ ਇਹ ਜਿਹੜਾ ਪਰਚਾ ਹੈ ਇਹ ਗਲਤ ਹੋਇਆ, ਇਹਦੇ ਤੇ ਕਰਪਸ਼ਨ ਐਕਟ ਨਹੀਂ ਲੱਗਾ, ਇਹ ਤੇ ਕਰਪਸ਼ਨ ਐਕਟ ਲਾ ਕੇ ਦੁਬਾਰਾ ਟ੍ਰਾਇਲ ਚੱਲਣਾ ਚਾਹੀਦਾ। ਤੇ ਉਹ ਫਿਰ ਉਸ ਤੋਂ ਬਾਅਦ ਉਹਦੀ ਰਿਵਿਊ ਹੋਇਆ, ਸਭ ਕੁਛ ਹੋਇਆ, ਚੱਲਿਆ ਫਿਰ ਪਰਚਾ ਜੀ। ਕਹਿਣ ਦਾ ਭਾਵ ਹੈ ਕਿ ਸਰਕਾਰ ਦਾ ਜਿਹੜਾ ਪੈਸਾ ਨਾ ਜੀ, ਉਹਨੂੰ ਤੁਸੀਂ ਕੋਈ ਵੀ ਆਦਮੀ ਇਸਤੇਮਾਲ ਨਹੀਂ ਕਰ ਸਕਦਾ ਪਰਸਨਲ ਤੌਰ ਤੇ। ਸਰਕਾਰ ਦੀ ਪ੍ਰੋਪਰਟੀ, ਸਰਕਾਰ ਦੀ ਪ੍ਰੋਪਰਟੀ ਪਾਰਕ ਹੈ, ਠੀਕ ਹੈ ਜੀ, ਪਬਲਿਕ ਪ੍ਰੋਪਰਟੀ ਚ ਆ ਜਾਂਦਾ ਉਹ, ਅਸੀਂ ਜਾਂਦੇ ਹਾਂ ਉਹਨੂੰ ਵਰਤਦੇ ਹਾਂ ਆ ਜਾਂਦੇ ਹਾਂ। ਪਰ ਜੇ ਮੈਂ ਉੱਥੇ ਜਾ ਕੇ ਕੋਈ ਟੋਇਆ ਪੁੱਟਦਾ ਉਹ ਵੀ ਕ੍ਰਾਈਮ ਹੈ, ਮੈਂ ਉੱਥੇ ਜਾ ਕੇ ਉੱਥੇ ਦਾ ਬੈਂਚ ਚੁੱਕ ਲਿਆਵਾਂ ਉਹ ਵੀ ਕ੍ਰਾਈਮ ਹੈ। ਜੀ ਮੇਨ ਹੋਲ ਜਿਹੜੇ ਕਾਰਪੋਰੇਸ਼ਨ ਦੇ ਲੱਗੇ ਹੁੰਦੇ ਸਰਕਾਰੀ ਢੱਕਣ ਲੱਗੇ ਹੁੰਦੇ, ਜੇ ਮੈਂ ਸਰਕਾਰੀ ਢੱਕਣ ਚੁਰਾਨਾ ਤੇ ਉਹ ਵੀ ਚੋਰੀ, ਉਹ ਚੋਰੀ ਦੇ ਨਾਲ ਨਾਲ ਸਰਕਾਰ ਦੇ ਖਿਲਾਫ ਜੁਰਮ ਦੇ ਵਿੱਚ ਆਉਂਦੀ ਹੈ। ਜੀ ਸੋ ਉਹਦੇ ਚ ਬਚਾਅ ਨਹੀਂ ਹੈ ਜੀ। ਤੇ ਇਹ ਵਕੀਲ ਸਾਹਿਬ ਇਹਨੂੰ ਸਮਾਂ ਕਿੰਨਾ ਲੱਗਾ ਸੀ ਜਿਹੜਾ ਪਟਵਾਰੀ ਵਾਲਾ ਮਾਮਲਾ ਸੀ, ਇਹਦੇ ਚ ਤੁਹਾਨੂੰ ਟੋਟਲ ਕਿੰਨਾ? 13 ਸਾਲ 2010 ਚ ਉਹਨੇ, ਸੋਰੀ 2003 ਸਾਲ ਚ ਉਹਨੇ ਕੀਤੀ ਸੀ ਹੇਰਾਫੇਰੀ, 2003 ਤੇ 2004 ਚ ਮੇਰੀ ਨੌਲੇਜ ਚ ਕ੍ਰਾਈਮ ਆਇਆ ਸੀ 2010 ਚ, 2009 ਔਰ 10 ਦੇ ਦਰਮਿਆਨ ਕ੍ਰਾਈਮ ਆਇਆ ਸੀ। ਔਰ ਉਸ ਤੋਂ ਬਾਅਦ ਮੈਂ ਜਦੋਂ ਰਿਪੋਰਟ ਵਗੈਰਾ ਲਈ ਉਦੋਂ ਤੱਕ 2012 ਸਨ ਆ ਚੁੱਕਾ ਸੀ, ਤੇ 2012 ਚ ਮੁਕਦਮਾ ਨੰਬਰ 506/2012 ਦਰਜ ਹੁੰਦਾ ਪਟਵਾਰੀ ਦੇ ਖਿਲਾਫ ਇਹ ਜਾਲੀ ਮਤਲਬ ਪੈਸੇ ਜਮਾ ਨਾ ਕਰਾਉਣ ਦਾ, ਲਗਭਗ 10 ਸਾਲਾਂ ਬਾਅਦ। ਫਿਰ 10-12-13 ਸਾਲ ਟ੍ਰਾਇਲ ਚੱਲਿਆ, ਔਰ ਡਿਊਰਿੰਗ ਟ੍ਰਾਇਲ ਫਿਰ ਉਸ ਪਟਵਾਰੀ ਦੀ ਡੈਥ ਹੋ ਗਈ ਸੀ ਜੀ। ਹਾਂਜੀ ਤੇ ਉਸ ਤੋਂ ਬਾਅਦ 2020 ਤੱਕ ਚੱਲਦਾ ਰਿਹਾ ਜੀ ਟ੍ਰਾਇਲ, 12 ਚ ਜਮਾ ਹੋ ਕੇ 8 ਸਾਲ ਲਗਭਗ ਟ੍ਰਾਇਲ ਚੱਲਿਆ, ਤੇ 2021 ਚ ਉਹਦੀ ਡੈਥ ਹੋ ਗਈ ਸੀ ਪਟਵਾਰੀ ਜੀ। ਤੇ ਵਕੀਲ ਸਾਹਿਬ ਪਟਵਾਰੀ ਆਪਣੇ ਆਪ ਨੂੰ ਕਹਿੰਦਾ ਸੀ ਮੈਂ ਡੀਸੀ ਦਾ ਐਡਵਾਈਜ਼ਰ ਹਾਂ, ਮੇਰਾ ਕਿਸੇ ਨੇ ਕੁਛ ਨਹੀਂ ਵਿਗਾੜ ਸਕਦਾ। ਅੱਛਾ। ਔਰ ਕਈ ਸਾਰੇ ਹੋਰ ਉੱਥੇ ਮਤਲਬ ਅੰਮ੍ਰਿਤਸਰ ਚ ਐਸੇ ਐਸੇ ਫਰੋਡ ਕੀਤੇ ਸੀ ਉਹਨੇ, ਕਿ ਜਿਹਦੇ ਵਿੱਚ ਉਹ ਮਤਲਬ ਨਹੀਂ ਉਹਨਾਂ ਨੂੰ ਮਤਲਬ ਉਹ ਬੰਦੇ ਵੀ ਉਹਦਾ ਕੁਛ ਨਹੀਂ ਸੀ ਵਿਗਾੜ ਸਕੇ, ਜਿਹੜੇ 10 ਰੁਪਏ ਨੇ ਉਹਦਾ ਇੰਨਾ ਜ਼ਿੰਦਗੀ ਵਿਗਾੜਤੀ, ਕਿ ਜਿਹੜੇ ਉਹਨੇ ਸਰਕਾਰੀ ਖਜ਼ਾਨੇ 'ਚ ਜਮ੍ਹਾਂ ਨਹੀਂ ਸੀ ਕਰਾਏ। ਬਸ ਉਸ ਤੋਂ ਬਾਅਦ ਉਹਨੂੰ ਨਾ ਤੇ ਉਹਦੇ ਕੋਈ ਬੈਨੀਫਿਟ ਮਿਲੇ, ਨਾ ਉਹਦੀ ਅਪੀਲ ਪਈ, ਕਿਉਂਕਿ ਸਜ਼ਾ ਹੀ ਨਹੀਂ ਹੋਈ ਤੇ ਅਪੀਲ ਕਾਹਦੀ ਪੈਣੀ ਸੀ ਜੀ। ਸੋ ਇਹ ਸਾਰੀਆਂ ਗੱਲਾਂ ਸਾਹਮਣੇ ਜਦੋਂ ਆਈਆਂ, ਤੇ ਡੈਫੀਨੇਟਲੀ ਸਰਕਾਰ ਚਾਹੇ ਉਹ ਡੀਸੀ ਸਾਹਿਬ ਦਾ ਖਾਸ ਸੀ ਜਾਂ ਨਹੀਂ ਸੀ ਮੈਨੂੰ ਨਹੀਂ ਪਤਾ, ਪਰ ਕੋਈ ਕੁਛ ਨਹੀਂ ਕਰ ਸਕਿਆ ਉਹਦੇ ਲਈ, ਕਿਉਂਕਿ ਜਿਹੜਾ ਕ੍ਰਾਈਮ ਡਾਕੂਮੈਂਟਡ ਐਵੀਡੈਂਸ ਵਾਲਾ ਨਾ ਜੀ, ਉਹਦੇ ਤੇ ਕੌਣ ਮਦਦ ਕਰੇਗਾ। ਹੁਣ ਜਿਹੜਾ ਮੈਂ 30 ਰੁਪਏ ਵਾਲਾ ਕੇਸ ਵੀ ਕੀਤਾ, ਇੱਕ ਹੈਡਮਿਸਟ੍ਰੈਸ ਵੱਲੋਂ ਕੇਸ ਹੋਇਆ, ਔਰ ਸਰਕਾਰ ਨੇ ਜਿਹੜੀ ਕੇਸ ਦੀ ਰਿਪੋਰਟ ਕੀਤੀ ਹੋਵੇ ਇਹਦੇ ਚ ਕਦੀ ਕੰਪਰੋਮਾਈਜ਼ ਵੀ ਨਹੀਂ ਹੋ ਸਕਣਾ। ਜਿਹੜਾ ਵੀ ਅਧਿਕਾਰੀ ਇਹਦੇ ਤੇ ਕੰਪਰੋਮਾਈਜ਼ ਕਰਨ ਦੀ ਕੋਸ਼ਿਸ਼ ਕਰੇਗਾ ਉਹ ਅਧਿਕਾਰੀ ਤੇ ਵੀ ਪਰਚਾ ਹੋ ਜਾਏਗਾ, ਕਿਉਂਕਿ ਕ੍ਰਾਈਮ ਰਿਪੋਰਟਡ ਬਾਏ ਗਵਰਨਮੈਂਟ ਐਂਡ ਅਗੇਂਸਟ ਗਵਰਨਮੈਂਟ ਕੈਨ ਨਾਟ ਬੀ ਕੰਪਰੋਮਾਈਜ਼ਡ। ਇਹ ਮਾਨਯੋਗ ਸੁਪਰੀਮ ਕੋਰਟ ਦੇ ਫੁੱਲ ਬੈਂਚ ਨੇ ਵੀ ਇਹ ਸੁਣਿਆ ਦਿੱਤਾ ਹੋਇਆ ਵੀ ਇਹਦੇ 'ਚ ਕੋਈ ਕੰਪਰੋਮਾਈਜ਼ ਹੀ ਹੈ ਨਹੀਂ, ਪਨਿਸ਼ਮੈਂਟ ਪੱਕੀ ਹੋਏਗੀ। ਹਾਂ ਉਹਨੂੰ ਬਚਾਉਣ ਵਾਸਤੇ 50 ਰਸਤੇ ਲੱਭੇ ਜਾਣਗੇ, ਪਰ ਆਪਣੇ ਕੋਲ ਵੀ ਇੱਕ ਤੋਂ ਬਾਅਦ ਦੂਜਾ ਦਰਵਾਜ਼ਾ ਹੈਗਾ ਕਾਨੂੰਨ ਦਾ ਜਿਹੜਾ ਖੜਕਾਵਾਂਗੇ। ਬਾਕੀ ਤੁਹਾਡਾ ਮੀਡੀਆ ਦਾ ਸਾਥ ਹੈ, ਮੈਂ ਥੈਂਕਫੁੱਲ ਹਾਂ ਤੁਹਾਡਾ ਕਿ ਤੁਸੀਂ ਇਹੋ ਜਿਹੀਆਂ ਛੋਟੀਆਂ ਖਬਰਾਂ ਨੂੰ ਵੀ ਲੈਂਦੇ ਹੋ ਔਰ ਪਬਲਿਕ ਤੱਕ ਪਹੁੰਚਾਉਂਦੇ ਹੋ, ਨੌਲੇਜ ਵੱਧਦੀ ਹੈ ਦੁਨੀਆ ਦੀ। ਸੋ ਇਹਦੇ ਨਾਲ ਫਰਕ ਪੈਂਦਾ ਹੈ, ਔਰ ਜਦੋਂ ਸਰਕਾਰ ਦੇ ਕੰਨਾਂ ਤੱਕ ਪਹੁੰਚਦੀ ਹੈ। ਤੇ ਮੱਲਣ ਸਾਹਿਬ ਇਹ ਤਾਂ ਹੋਇਆ 30 ਰੁਪਏ ਦੀ ਟਿਕਟਾਂ ਵਾਲੀ ਗੱਲ, ਇਸ ਤੋਂ ਇਲਾਵਾ ਬੇਅੰਤ ਕੈਨੇਡਾ ਦਾ ਕੇਸ, ਉਸ ਸੰਬੰਧੀ ਵੀ ਆਪਾਂ ਅਗਲੇ ਐਪੀਸੋਡ ਦੇ ਵਿੱਚ ਤੁਹਾਡੇ ਨਾਲ ਗੱਲਬਾਤ ਕਰਾਂਗੇ। ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ। ਬਾਕੀ ਮੈਂ ਵੀਜ਼ਾ ਲਵਾ ਲਿਆ ਕੈਨੇਡਾ ਦਾ ਜੀ, ਬੇਅੰਤ ਕੌਰ ਵਾਲਾ ਕੇਸ ਡੈਫੀਨੇਟਲੀ ਡਿਸਕਸ ਕਰਾਂਗੇ, ਔਰ ਜਲਦੀ ਕੋਈ ਚੰਗੀ ਖਬਰ ਪਬਲਿਕ ਨੂੰ ਆਏਗੀ ਜੀ।